ਪਾਕਿਸਤਾਨ ਦੇ ਸ਼ਹਿਰ ਲਾਹੌਰ ਵਿੱਚ ਜੀ ਤੇਲੂ ਰਾਮ ਕਈਆਂ ਦਾ ਦਾਦਾ ਉਸਤਾਦ ਹੈ, ਕਈਆਂ ਹਜ਼ਾਰਾਂ ਤਾਲਬ ਇਲਮਾਂ ਦਾ, ਕੋਈ ਸ਼ੱਕ ਨਹੀਂ, ਕੋਈ ਸ਼ੱਕ। ਠੀਕ ਹੈ, ਇੰਨੀ ਵਧੀਆ ਜ਼ਮੀਨ ਸੀ ਉੱਥੇ, ਬੜੀ ਜ਼ਬਰਦਸਤ ਡਾਇਨਿੰਗ ਟੇਬਲ ਆਫ ਇੰਡੀਆ। ਉਹਦੀ ਇੱਕ ਬੇਟੀ ਸੀ ਸ਼ਕੁੰਤਲਾ, ਅੱਛਾ, ਇੱਕ ਲੋਤੀ, ਅੱਛਾ। ਉਹ ਜਦੋਂ ਕਦੀ ਮੈਂ ਆਪਣੇ ਖੂਹ 'ਤੇ ਜਾਂਦਾ ਸੀ ਨਾ, ਤਾਂ ਉਹ ਰਸਤੇ 'ਚ ਉਹਨਾਂ ਦੀ ਦੁਕਾਨ ਪੈਂਦੀ ਸੀ, ਦੁਕਾਨ ਉੱਚਾ ਸਾਰਾ ਥੜਾ, ਅੱਛਾ। ਉਹਨੂੰ ਇੱਕ ਸ਼ਰਾਰਤ ਸੋਈ ਦੀ ਸੀ, ਮੈਂ ਪਕੌੜੇ ਤੋਂ ਨਫ਼ਰਤ ਕਰਦਾ ਸੀ, ਅਤੇ ਉਹ ਆ ਕੇ ਨਾ ਮੇਰੇ ਮੂੰਹ 'ਚ ਲਾ ਦਿੰਦੀ ਸੀ, ਉਹਦਾ ਪਿਓ ਪਿੱਛੇ ਉਹਨੂੰ ਵਾਜਾਂ ਮਾਰਦਾ ਸੀ। ਸਰ ਤੁਹਾਡਾ ਪੂਰਾ ਨਾਂ ਕੀ ਹੈ? ਮੁਹੰਮਦ ਤੁਫੈਲ ਹੈ ਜੀ। ਅੱਛਾ, ਹੜੱਪੇ ਕੋਲ ਜਿਹੜਾ ਇੱਕ ਚੱਕ ਹੈ, ਉੱਥੇ ਵੀ ਤੁਸੀਂ ਕਿਤੇ ਰਹੇ ਹੋ? ਹਾਂ, ਇੱਕ ਚੱਕ ਰਾਈਆਂ ਵਾਲਾ ਮਸ਼ਹੂਰ ਆ। ਹਾਂਜੀ, ਗਰੀਬਾਬਾਦ ਵੀ ਕਹਿੰਦੇ ਹੋ? ਗਰੀਬਾਬਾਦ ਵੀ ਕਹਿੰਦੇ। ਅੱਛਾ, ਪਹਿਲੇ ਜਿਹੜੇ ਮੇਰਾ ਤੁਹਾਡਾ ਤਾਰੁਫ ਕਰਵਾਇਆ ਸੀ ਨਾ ਭੈਣ ਸਾਡੀ ਨੇ, ਉਹ ਉਸੇ ਇੱਕ ਚੱਕ ਦੀ ਨਿਸਬਤ ਨਾਲ ਹੋਇਆ ਸੀ। ਅੱਛਾ, ਵਲਦੀਅਤ ਮੀਆਂ ਖੁਸ਼ੀ ਮੁਹੰਮਦ, ਆਪਣੀ ਬਰਾਦਰੀ ਹੈ, ਰਾਈ ਬਰਾਦਰੀ ਹੈ ਜੀ। ਅੱਛਾ, ਆਪਣਾ ਪਿਛਲਾ ਪਿੰਡ ਕਿਹੜਾ ਸੀ? ਕੋਟ ਬਾਦਲ ਖਾਂ, ਬੜੀ ਮਸ਼ਹੂਰ ਜਗ੍ਹਾ ਹੈ। ਬਹੁਤ ਮਸ਼ਹੂਰ ਜਗ੍ਹਾ। ਹਾਂ ਹਾਂ ਹਾਂ, ਜਿਸ ਵੇਲੇ 47 ਦੀ ਵੰਡ ਹੋਈ ਤੁਹਾਡੀ ਉਮਰ ਕਿੰਨੀ ਸੀ? ਮੈਂ 6ਵੀਂ ਜਮਾਤ 'ਚ ਪੜ੍ਹਦਾ ਸੀ। ਮਾਸ਼ਾਅੱਲਾ, ਯਾਨੀ ਉਦੋਂ ਬੱਚੇ 6-7 ਸਾਲ ਦੇ ਹੋ ਕੇ ਤਾਂ ਸਕੂਲ ਜਾਂਦੇ ਸੀ, 6ਵੀਂ ਜਮਾਤ ਤਾਂ ਪੜ੍ਹਨ ਦਾ ਮਤਲਬ ਹੈ ਕਿ 13-14 ਸਾਲ ਪੱਕੀ ਉਮਰ ਸੀ ਤੁਹਾਡੀ। ਚਲੋ ਆਪਾਂ ਲੇਕਿਨ ਅੰਦਾਜ਼ਾ ਨਹੀਂ ਨਿਕ ਸੀ ਬਿਲਕੁਲ। ਇਹਦਾ ਕੋਟ ਬਾਦਲ ਖਾਂ ਦਾ ਜ਼ਿਲ੍ਹਾ ਤਹਿਸੀਲ ਕਿਹੜੀ ਸੀ? ਤਹਿਸੀਲ ਫਲੌਰ ਸੀ। ਅੱਛਾ ਜੀ, ਅਤੇ ਜ਼ਿਲ੍ਹਾ ਜਲੰਧਰ। ਅੱਛਾ, ਚਲੋ ਇਹ ਦੱਸੋ ਵੀ ਕੋਟ ਬਾਦਲ ਖਾਂ 'ਚ ਜਿੱਥੇ ਤੁਸੀਂ ਰਹਿੰਦੇ ਸੀ, ਆਲੇ ਦੁਆਲੇ ਵਾਲੇ ਮੁਸਲਮਾਨ ਸਨ? ਯਾਨੀ ਆਲੇ ਦੁਆਲੇ ਵਾਲੇ ਪਿੰਡ ਜਿਹੜੇ ਸੀ ਉਹ ਨਹੀਂ, ਕੋਟ ਬਾਦਲ ਖਾਂ ਦੀ ਆਬਾਦੀ ਦੇ ਵਿੱਚ ਵਾਲੇ ਮੁਸਲਮਾਨ ਬੈਠੇ ਸਨ ਜਾਂ ਹਿੰਦੂ ਸਿੱਖ ਸਨ? ਵਾਲੇ ਮੁਸਲਮਾਨ ਸਨ। ਮੁਸਲਮਾਨ ਸਨ। ਕੋਈ ਯਾਦ ਪੈਂਦਾ ਕਿ ਕਿੰਨੀਆਂ ਕੁ ਨੰਬਰਦਾਰੀਆਂ ਸਨ ਪਿੰਡ ਦੀਆਂ? ਨਹੀਂ ਯਾਦ, ਕੋਈ ਗੱਲ ਨਹੀਂ। ਅੱਛਾ, ਕੋਈ ਮਸ਼ਹੂਰ ਮੁਸਲਮਾਨ ਉਸ ਵੇਲੇ ਦੇ ਜਿਹੜੇ ਕੋਟ ਬਾਦਲ ਖਾਂ ਦੇ ਰਹਿੰਦੇ ਹੋਣ, ਉਹ ਫਲਾਣਾ ਚੌਧਰੀ ਜਾਂ ਫਲਾਣਾ ਵੱਡਾ? ਹਾਂ, ਮੇਰੇ ਮਤਲਬ ਦਾਦੇ ਦੇ ਕਜ਼ਨ ਸੀਗੇ। ਅੱਛਾ ਜੀ, ਮੀਆਂ ਰਹਿਮਤੁੱਲਾ, ਮੀਆਂ ਰਹਿਮਤੁੱਲਾ ਜੀ ਨਾਂ ਸੀ ਉਹਨਾਂ ਦਾ, ਅਤੇ ਉਹਨਾਂ ਦਾ ਬੇਟਾ ਸੀ ਬਰਕਤੁੱਲਾ। ਬਰਕਤੁੱਲਾ ਬਹੁਤ ਹੀ ਮਸ਼ਹੂਰ ਜ਼ਮੀਨ ਦਾ ਮਾਹਰ ਸੀ, ਕਾਨੂੰਗੋ ਹੋ ਗਿਆ ਸੀਗਾ। ਅੱਛਾ, ਕੋਟ ਬਾਦਲ ਖਾਂ ਦੇ ਵਿੱਚ ਸਿੱਖ ਬਰਾਦਰੀ ਵੀ ਹੈ ਸੀ? ਕੋਟ ਬਾਦਲ ਖਾਂ 'ਚ ਹਾਂ ਹੈਗੇ ਸੀ, ਹੈ ਸੀ। ਉਹਦੇ ਨਾਲ ਹੀ ਇੱਕ ਨਾਲਾ ਇੱਕ ਜਗ੍ਹਾ ਸੀ, ਉਹ ਖਾਲਸ ਸਿੱਖ ਸੀ, ਸਿੱਖਾਂ ਦੀ ਦਾ ਪਿੰਡ ਸੀ। ਠੀਕ ਹੈ, ਠੀਕ ਹੈ। ਕੋਟ ਬਾਦਲ ਖਾਂ ਦੇ ਵਿੱਚ ਤਾਂ ਸਿੱਖ ਵੀ ਹੈ ਸੀ, ਉਹ ਨਾਲ ਦੇ ਪਿੰਡ ਵਿੱਚ ਖਾਲਸ ਸਿੱਖ ਸੀ। ਹਾਂ, ਮੈਜੋਰਿਟੀ ਰਾਈਆਂ ਦੀ ਸੀ। ਹਾਂ, ਮਿਹਨਤੀ ਲੋਕ ਸੀ, ਸ਼ਰੀਫ ਲੋਕ ਸੀ, ਬਿਲਕੁਲ ਠੀਕ ਹੈ। ਖੇਤੀਬਾੜੀ ਕਰਨ ਵਾਲੇ, ਖੇਤੀਬਾੜੀ ਕਰਨ ਵਾਲੇ। ਰਾਈ ਬਰਾਦਰੀ ਵੈਸੇ ਵੀ ਮਿਹਨਤ 'ਤੇ ਯਕੀਨ ਰੱਖਦੀ ਹੈ, ਬਹੁਤ ਜ਼ਿਆਦਾ, ਅਤੇ ਖੱਚ ਖਰਾਬੀਆਂ 'ਚ ਨਹੀਂ ਪੈਂਦੀ, ਨਹੀਂ, ਆਪਣੇ ਕੰਮ ਨਾਲ ਕੰਮ ਰੱਖਦੇ। ਮੈਂ ਕਹਿੰਦਾ ਜੀ, ਉਹ ਮੈਂ ਜ਼ਮਾਨਾ ਜਿਹੜਾ ਨਾ ਜੰਨਤ ਮੈਨੂੰ ਲੱਗਦਾ ਵੀ ਜਿੰਨਾ ਦੌਰ ਮੈਂ ਗੁਜ਼ਾਰਿਆ ਨਾ, ਉਹ ਜੰਨਤ ਸੀ। ਵਾਹ,
ਵਾਹ, ਯਾਨੀ ਛੋਟੇ ਬੜੇ ਦਾ ਇਹਤਰਾਮ ਬੜਾ ਸੀ, ਸ਼ਰਾਫਤ ਸੀ, ਹੈ ਜੀ, ਇੱਕ ਦੂਸਰੇ ਦੀ ਮਦਦ ਸੀ। ਠੀਕ ਹੈ, ਹੈ ਜੀ, ਠੀਕ। ਇਹ ਜਿਹੜੀ ਸਿੱਖ ਬਰਾਦਰੀ ਬੈਠੀ ਸੀ ਆਪਣੇ ਪਿੰਡ ਵਿੱਚ, ਇਹਨਾਂ ਨਾਲ ਵੀ ਤਾਲੁਕਾ ਠੀਕ ਸਨ? ਹਾਂ ਜੀ, ਬਿਲਕੁਲ ਠੀਕ। ਇਹਨਾਂ ਚੋਂ ਕਿਸੇ ਦਾ ਨਾਂ ਯਾਦ ਹੋਵੇ ਆਪਣੇ ਹਾਣ ਦੇ ਦਾ ਜਾਂ ਕਿਸੇ ਵੱਡੇ ਦਾ? ਹਿੰਦੂ ਜਾਂ ਸਿੱਖ ਦਾ? ਹਿੰਦੂ ਸਿੱਖ ਦਾ, ਹਾਂ, ਜਿਹੜੇ ਵੀ ਨੇ ਸਾਰੇ ਦੱਸ ਦਿਓ। ਹਿੰਦੂ ਲੜਕੇ ਵੀ ਮੇਰੇ ਨਾਲ ਪੜ੍ਹਦੇ ਸੀ। ਵਾਹ ਜੀ ਵਾਹ, ਅੱਛਾ। ਦੌਲਤ ਰਾਮ ਸੂਦ ਇੱਕ ਹੁੰਦਾ ਸੀ ਉੱਥੇ। ਅੱਛਾ। ਅਤੇ ਉਹਦਾ ਪੁੱਤਰ ਸੀ ਪ੍ਰੇਮ ਚੰਦ ਮੇਰਾ ਖਿਆਲ, ਅਤੇ ਉਹ ਮੇਰੇ ਨਾਲ, ਮੇਰਾ ਤਾਂ ਇਹ ਕੋਟ ਬਾਦਲ ਖਾਂ ਦੇ ਰਹਿਣ ਵਾਲੇ, ਕੋਟ ਬਾਦਲ ਖਾਂ ਦੇ ਰਹਿਣ ਵਾਲੇ, ਬਾਜ਼ਾਰ 'ਚ ਇਹਨਾਂ ਦੇ ਦੁਕਾਨ ਸੀ ਕੋਈ। ਇਸੇ ਤਰ੍ਹਾਂ ਔਰ ਮੇਰੇ ਟੀਚਰ ਜਿਹੜੇ ਸੀ ਪਹਿਲੀ ਜਮਾਤ ਦੇ, ਉਹ ਵੀ ਤੇਲੂ ਰਾਮ ਉਹਨਾਂ ਦਾ ਨਾਂ ਸੀ। ਨਿਹਾਇਤ ਮਿਹਨਤੀ, ਮੈਂ ਉਹਨਾਂ ਨੂੰ ਬੈਠਿਆ ਨਹੀਂ ਦੇਖਿਆ ਕਦੇ, ਕੱਚੀ ਜਮਾਤ ਤੋਂ ਪੱਕੀ ਜਮਾਤ ਤੱਕ ਪੜ੍ਹਾਉਂਦੇ ਰਹੇ। ਅੱਛਾ। ਅਤੇ ਉਹਨਾਂ ਨੇ ਕਦੇ ਝਿੜਕਿਆ ਨਹੀਂ, ਮਾਰਿਆ ਨਹੀਂ, ਮਤਲਬ ਫਰਿਸ਼ਤਾ ਹੀ ਸੀ ਉਹ, ਬਸ ਯਕੀਨ ਕਰੋ, ਹਿੰਦੂ ਸੀ। ਔਰ ਸਿਰ ਨੰਗਾ ਨਹੀਂ ਕਦੀ, ਸਿਰ 'ਤੇ ਪਗੜੀ, ਸਲਵਾਰ ਕਮੀਜ਼ ਪਾਇਣੀ ਬਸ, ਅਤੇ ਤੁਰ ਫਿਰ ਕੇ ਸਾਨੂੰ ਰੇਤ ਦੇ ਉੱਤੇ ਲਿਖ ਲਿਖ ਕੇ ਪੜ੍ਹਾਉਂਦੇ ਰਹੇ। ਨਾ ਕੋਈ ਖਰਚ ਆਵੇ, ਨਾ ਕੋਈ ਸੰਭਾਲਣਾ ਪਵੇ। ਵਾਹ, ਵੇਖ ਲਓ ਤੁਸੀਂ ਵੀ ਜ਼ਿੰਦਗੀ ਵਿੱਚ ਟੀਚਰ ਬਣੇ ਫਿਰ। ਜੀ, ਅਲਹਮਦੁਲਿਲਾ। ਤੁਸੀਂ ਵੀ ਹਜ਼ਾਰਾਂ ਸਟੂਡੈਂਟਸ ਨੂੰ ਪੜ੍ਹਾਇਆ। ਜੀ ਬੇਸ਼, ਹਜ਼ਾਰਾਂ ਪੜਾਕੂ ਮੁੰਡੇ ਤੁਹਾਡੇ ਕੋਲ ਪੜ੍ਹ ਕੇ ਗਏ। ਜੀ ਬੇਸ਼। ਫਿਰ ਅਗਾਂ ਤੁਹਾਡਾ ਇੱਕ ਬੇਟਾ ਅਤੇ ਇੱਕ ਬੇਟੀ, ਦੋ ਬੇਟੀਆਂ, ਦੋ ਬੇਟੀਆਂ, ਉਹ ਵੀ ਟੀਚਿੰਗ ਲਾਈਨ ਦੇ ਵਿੱਚ? ਹਾਂ, ਉਹ ਆਪਣਾ ਸਾਇੰਸ ਦੀ ਟੀਚਰ। ਔਰ ਮੇਰੀ ਜਿਸ ਭੈਣ ਨੇ ਅੱਜ ਮੈਨੂੰ ਸੱਦਿਆ ਤੁਹਾਡਾ ਇੰਟਰਵਿਊ ਕਰਨ ਵਾਸਤੇ, ਇਹ ਵੀ ਟੀਚਰ ਨੇ? ਹਾਂਜੀ, ਕੁਰਤੁਲੈਨ। ਹਾਂ, ਕੁਰਤੁਲੈਨ, ਇਹਨਾਂ ਨੇ MPhil ਕੀਤਾ, ਡਬਲ MA ਇੰਗਲਿਸ਼ ਕੀਤੀ ਹੈ। ਮਾਸ਼ਾਅੱਲਾ ਮਾਸ਼ਾਅੱਲਾ, ਇੰਗਲਿਸ਼ ਲਿਟਰੇਚਰ ਦੇ ਵਿੱਚ ਇਹਨਾਂ ਨੇ ਆਪਣੀ ਤਾਲੀਮ ਨੂੰ ਅੱਗੇ ਵਧਾਇਆ। ਇੱਕ MA ਇੰਗਲਿਸ਼ ਲਿਟਰੇਚਰ ਵਿੱਚ, ਇੱਕ MA ਇੰਗਲਿਸ਼ ਟੀਚਿੰਗ ਵਿੱਚ। ਟੀਚਿੰਗ, ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਵਾਂ ਕਿ ਤੇਲੂ ਰਾਮ ਦਾ ਲਾਇਆ ਬੂਟਾ, ਹਾਂਜੀ, ਤੀਸਰੀ ਚੌਥੀ ਨਸਲ 'ਚ ਪਹੁੰਚ ਗਿਆ ਅੱਗੇ। ਜੀ, ਕੁਛ। ਔਰ ਅਗਾਂ ਫਿਰ ਹਜ਼ਾਰਾਂ ਸਟੂਡੈਂਟ, ਬਲਕਿ ਹੁਣ ਹਜ਼ਾਰਾਂ ਦੇ ਵਿੱਚ ਤੋਂ ਗਿਣਤੀ ਪਹੁੰਚ ਗਈ। ਜੀ ਬੇਸ਼ਕ। ਕਿ ਉਹ ਤੇਲੂ ਰਾਮ ਦੀ ਮਿਹਨਤ ਉੱਥੇ ਖਲੋਤੀ ਨਹੀਂ, ਨਹੀਂ, ਉਹ ਪਾਕਿਸਤਾਨ ਆਈ। ਜੀ ਬੇਸ਼ਕ। ਪਾਕਿਸਤਾਨ ਦੇ ਸ਼ਹਿਰ ਲਾਹੌਰ ਵਿੱਚ ਜੀ ਤੇਲੂ ਰਾਮ ਦੇ, ਤੇਲੂ ਰਾਮ ਕਈਆਂ ਦਾ ਦਾਦਾ ਉਸਤਾਦ ਹੈ, ਕਈਆਂ ਹਜ਼ਾਰਾਂ ਤਾਲਬ ਇਲਮ। ਕੋਈ ਕੋਈ ਸ਼ੱਕ ਨਹੀਂ, ਕੋਈ ਸ਼ੱਕ। ਠੀਕ ਹੈ। ਔਰ ਨਾ ਭੁੱਲਣ ਵਾਲਾ। ਵਾਹ ਵਾਹ ਵਾਹ। ਔਰ ਇਹ ਬੰਦੇ ਦੀ ਚੰਗਿਆਈ ਜਿਹੜੀ ਸੀ ਨਾ, ਰੱਬ ਨੇ ਜਦੋਂ ਕਿਸੇ ਦੀ ਮਹਿਫੂਜ਼ ਕਰਨੀ ਹੋਵੇ ਨਾ, ਉਹ ਕੋਈ ਬਹਾਨਾ ਬਣਾ ਦਿੰਦਾ। ਇਹ ਤੁਹਾਡੇ ਮੂੰਹ ਚੋਂ ਨਿਕਲੇ ਹੋਏ ਬੋਲ ਜਿਹੜੇ ਨੇ ਮੇਰੇ ਰਾਹੀਂ ਰਿਕਾਰਡ ਹੋਏ ਤੇ ਦੁਨੀਆ ਤੱਕ ਕੱਪੜੇ, ਵਰਨਾ ਤੇਲੂ ਰਾਮ ਨੂੰ ਕੌਣ ਜਾਣਦਾ ਸੀ? ਅੱਛਾ, ਉਸ ਸਕੂਲ ਦੇ ਵਿੱਚ ਜਿਹੜਾ ਕਿ ਕੋਟ ਬਾਦਲ ਖਾਂ ਦਾ ਸਕੂਲ ਸੀ, ਸਿੱਖ ਹਿੰਦੂ ਮੁਸਲਮਾਨ ਇਕੱਠੇ ਪੜ੍ਹਦੇ ਸੀ? ਜੀ ਬੇਸ਼ਕ। ਅੱਛਾ, ਉਸਤਾਦ ਵੀ ਸਿੱਖ ਮੁਸਲਮਾਨ ਹਿੰਦੂ ਸਨ? ਜੀ ਸੀਗੇ। ਇਹ ਤੇਲੂ ਰਾਮ ਹਰੀ ਰਹਿੰਦੇ ਵੀ ਤੁਹਾਡੇ ਮੁਹੱਲੇ 'ਚ ਸੀ? ਨਹੀਂ, ਉਸਤਾਦ ਜੀ ਦੂਸਰਾ ਸੀਗਾ। ਠੀਕ ਹੈ, ਬਾਜ਼ਾਰ। ਤੇ ਜਿਹੜੇ ਮੁੰਡੇ ਦੱਸੇ ਤੁਸੀਂ ਨਾਲ ਪੜ੍ਹਨ ਵਾਲੇ? ਹਾਂ, ਉਹ ਵੀ ਬਾਜ਼ਾਰ ਵਾਲੇ ਪਾਸੇ ਕਾਰੋਬਾਰੀ ਸੀਗੇ। ਠੀਕ ਹੈ। ਸਿੱਖਾਂ ਦਾ ਮੁੰਡਾ ਕੋਈ ਯਾਦ ਹੈ?
ਸਿੱਖ ਮੁੰਡਾ ਕਿਸੇ ਦਾ ਨਾਂ ਨਹੀਂ ਯਾਦ। ਮੈਨੂੰ ਲੱਗਦਾ ਕੋਟ ਬਾਦਲ ਖਾਂ 'ਚ ਹਿੰਦੂ ਬਰਾਦਰੀ ਕਾਫੀ ਸੀ। ਹਾਂ ਸੀਗੀ, ਇੱਕ ਇੱਕ ਕੁੰਦੋ ਹੁੰਦਾ ਸੀ ਪਕੌੜਿਆਂ ਵਾਲਾ। ਅੱਛਾ, ਉਹ ਵੀ ਬਹੁਤ ਮਸ਼ਹੂਰ ਸੀ। ਉਹਦੀ ਇੱਕ ਬੇਟੀ ਸੀ ਸ਼ਕੁੰਤਲਾ। ਅੱਛਾ, ਇੱਕੋ ਇਕਲੌਤੀ। ਅੱਛਾ, ਉਹ ਜਦੋਂ ਕਦੀ ਮੈਂ ਆਪਣੇ ਖੂਹ 'ਤੇ ਜਾਂਦਾ ਸੀ ਨਾ, ਤਾਂ ਉਹ ਰਸਤੇ 'ਚ ਉਹਨਾਂ ਦੀ ਦੁਕਾਨ ਪੈਂਦੀ ਸੀ, ਦੁਕਾਨ ਉੱਚਾ ਸਾਰਾ ਥੜਾ। ਅੱਛਾ, ਉਹਨੂੰ ਇੱਕ ਸ਼ਰਾਰਤ ਸੋਈ ਦੀ ਸੀ, ਮੈਂ ਪਕੌੜੇ ਤੋਂ ਨਫ਼ਰਤ ਕਰਦਾ ਸੀ, ਅਤੇ ਉਹ ਆ ਕੇ ਨਾ ਮੇਰੇ ਮੂੰਹ 'ਚ ਲਾ ਦਿੰਦੀ ਸੀ। ਉਹਦਾ ਪਿਓ ਪਿੱਛੇ ਉਹਨੂੰ ਵਾਜਾਂ ਮਾਰਦਾ ਸੀ ਨਾਲੇ ਉਹਨਾਂ ਨੂੰ ਇਸ ਤਰ੍ਹਾਂ। ਅੱਛਾ, ਸ਼ਕੁੰਤਲਾ ਤੁਹਾਡੇ ਨਾਲ ਮਜ਼ਾਕ ਕਰ ਲੈਂਦੀ ਸੀ? ਹਾਂ, ਬਹੁਤ। ਤੁਹਾਡੇ ਤੋਂ ਥੋੜ੍ਹੀ ਜਿਹੀ ਵੱਡੀ ਹੋਣੀ ਹੈ? ਹਾਂ ਜੀ, ਮੇਰੇ ਤੋਂ ਥੋੜ੍ਹੀ। ਹਾਂ, ਅੱਛਾ। ਅਤੇ ਸਕੂਲ ਕਿੰਨੀਆਂ ਜਮਾਤਾਂ ਦਾ ਸੀ ਕੋਟ ਬਾਦਲ ਖਾਂ? ਸਕੂਲ ਸਰ ਸੀ ਆਪਣਾ ਅੱਠਵੀਂ ਜਮਾਤ ਤੱਕ। ਅੱਠਵੀਂ ਜਮਾਤ ਵਿਦਆਊਟ ਇੰਗਲਿਸ਼। ਵਿਦਆਊਟ ਇੰਗਲਿਸ਼, ਹਾਂ। ਅੱਛਾ, ਮਸਜਿਦਾਂ ਕਿੰਨੀਆਂ ਸਨ ਕੋਟ ਬਾਦਲ ਖਾਂ 'ਚ ਉਸ ਵੇਲੇ? ਮਸਜਿਦਾਂ ਤਾਂ ਕਈ ਸੀ। ਕਈ ਮਸਜਿਦਾਂ ਸੀ? ਕਈ, ਯਾਨੀ ਵੱਡਾ ਪਿੰਡ ਸੀ? ਹਾਂ ਜੀ, ਮਤਲਬ ਹਿਸਟੋਰੀਕਲ ਪਲੇਸ ਸੀ। ਅੱਛਾ, ਇਹ ਕੋਈ ਦੱਸਦੇ ਨਹੀਂ? ਕਿਲ੍ਹਾ ਵੀ ਸੀ, ਕਿਲ੍ਹੇ ਦੇ ਨਾਲ ਹੀ ਬਾਹਰਲੇ ਪਾਸੇ ਸਾਡਾ ਘਰ ਸੀ ਇੱਕ, ਬਿਲਕੁਲ ਉਸ ਦੀਵਾਰ ਦੇ ਨਾਲ, ਜਿਹੜੀ ਛੋਟੀਆਂ ਇੱਟਾਂ ਦੀ ਚੌੜੀਆਂ ਦੀਵਾਰਾਂ ਹੁੰਦੀਆਂ ਨਾ ਕਿਲ੍ਹਿਆਂ ਦੀਆਂ, ਉਹ ਬਿਲਕੁਲ ਪਠਾਣਾ ਦਾ ਕਿਲ੍ਹਾ ਸੀ। ਉੱਥੇ ਬਾਦਲ ਖਾਂ ਰਹਿਮੁੱਲਾ ਦੀ ਔਲਾਦ ਬਹੁਤ ਵੱਧ ਗਈ ਸੀ, ਰਹਿੰਦੀ ਸੀ। ਮੈਂ ਇਹ ਹੀ ਸਵਾਲ ਕਰਨ ਲੱਗਿਆ ਸੀ, ਜਿਹਦਾ ਅੱਧੇ ਨਾਲੋਂ ਜ਼ਿਆਦਾ ਜਵਾਬ ਤੁਸੀਂ ਦੇ ਦਿੱਤਾ, ਕਿ ਬਾਦਲ ਖਾਂ, ਕੋਟ ਬਾਦਲ ਖਾਂ ਜਿਹਨੂੰ ਕਹਿੰਦੇ ਸੀ, ਕੋਈ ਬਾਦਲ ਖਾਂ ਬਾਰੇ ਮਾਲੂਮਾਤ ਹੈ ਕਿ ਕੌਣ ਸੀ ਉਹ? ਜੀ, ਕੋਈ ਜਰਨੈਲ ਸੀ। ਹਾਂ, ਜਰਨੈਲ ਵੀ ਸੀ, ਨੇਕ ਇਨਸਾਨ ਵੀ ਸੀ। ਅੱਛਾ ਜੀ, ਦੋਵੇਂ ਖੂਬੀਆਂ ਦਾ ਮਾਲਕ ਸੀ। ਬਿਲਕੁਲ ਠੀਕ ਹੈ। ਹਾਂ, ਬਿਲਕੁਲ ਠੀਕ ਹੈ। ਹਾਂ, ਕੋਟ ਬਾਦਲ ਖਾਂ 'ਚ ਮੰਦਰ ਤਾਂ ਹੋਣਗੇ, ਜ਼ਾਹਿਰ ਹਿੰਦੂ ਬਰਾਦਰੀ ਹੈ ਸੀ ਜੀ ਸਰ, ਉਹਨਾਂ ਮੰਦਰਾਂ 'ਚ ਕਦੇ ਤੁਹਾਡਾ ਵੀ ਜਾਣ ਹੋਇਆ, ਤੁਰਦਿਆਂ ਫਿਰਦਿਆਂ ਖੇਡਦਿਆਂ? ਚਲੇ ਜਾਂਦੇ। ਅੱਛਾ ਅੱਛਾ ਅੱਛਾ, ਔਰ ਗੁਰਦੁਆਰੇ ਬਾਰੇ ਕੋਈ ਪਤਾ ਹੋਵੇ ਕਿ ਹੈ ਕਿ ਨਹੀਂ ਸੀ? ਹਾਂ, ਗੁਰਦੁਆਰਾ ਵੀ ਸੀਗਾ। ਠੀਕ ਹੈ। ਈਦ, ਦੀਵਾਲੀ, ਦੁਸਹਿਰਾ, ਇਹਦੇ ਵਿੱਚ ਦੇਖਦੇ ਹੁੰਦੇ ਸਨ, ਸ਼ਾਮਿਲ ਵੀ ਹੁੰਦੇ ਸੀ। ਸਹੀ ਗੱਲ। ਅੱਛਾ, ਇੱਕ ਦੂਜੇ ਦੇ ਘਰ ਪੱਕੀਆਂ ਚੀਜ਼ਾਂ ਭਿਜਵਾਉਣ ਦਾ ਰਿਵਾਜ਼ ਹੈ ਸੀ, ਜਿਸ ਤਰ੍ਹਾਂ ਸਾਡੇ ਘਰ ਚੰਗੀ ਚੀਜ਼ ਪੱਕ ਗਈ ਹੈ ਅਤੇ ਗੁਆਂਢੀਆਂ ਵੱਲ, ਹਿੰਦੂ ਸਿੱਖਾਂ ਵੱਲ ਭੇਜੀ, ਜਾਂ ਉਹਨਾਂ ਨੇ ਤੁਹਾਡੇ ਵੱਲ ਭੇਜੀ ਹੋਵੇ? ਇਹ ਵੀ ਸੀ, ਇਸ ਤਰ੍ਹਾਂ ਵੀ ਸੀ। ਇਸ ਤਰ੍ਹਾਂ ਵੀ ਸੀ, ਠੀਕ ਹੈ। ਔਰ ਉਹ ਇਲਾਕਾ ਜਿਹੜਾ ਨਾ, ਉਹ ਡਾਇਨਿੰਗ ਟੇਬਲ ਆਫ ਇੰਡੀਆ ਮਸ਼ਹੂਰ ਸੀ। ਅੱਛਾ ਜੀ, ਇੰਨੇ ਜ਼ਿਆਦਾ ਉੱਥੇ ਫਸਲਾਂ ਹੁੰਦੀਆਂ ਸੀ ਕਿ ਸੰਭਾਲੀਆਂ ਨਹੀਂ ਸੀ ਜਾਂਦੀ। ਅੱਛਾ, ਇਹ ਤੁਸੀਂ ਬਿਆਸ ਦੀ ਗੱਲ ਕਰ ਰਹੇ ਹੋ ਜਾਂ ਕੋਟ ਬਾਦਲ ਖਾਂ ਦੀ? ਕੋਟ ਬਾਦਲ ਖਾਂ ਦੀ। ਬਿਆਸ ਪਾਣੀ ਦੀ ਛੱਲ ਮਾਰ ਦਿੰਦਾ ਸੀ ਜ਼ਮੀਨਾਂ ਦੇ ਵਿੱਚ, ਅਤੇ ਉਹ ਬਹੁਤ ਜ਼ਿਆਦਾ ਦਰਖੇਜ਼ ਹੋ ਜਾਂਦੀ ਹੈ। ਇੰਨੀ ਵਧੀਆ ਜ਼ਮੀਨ ਸੀ ਉੱਥੇ, ਬੜੀ ਜ਼ਬਰਦਸਤ। ਡਾਇਨਿੰਗ ਟੇਬਲ ਆਫ ਇੰਡੀਆ ਹੁਣ ਵੀ ਮਸ਼ਹੂਰ ਆ ਉਹ ਇਲਾਕਾ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ। ਅੱਛਾ, ਹੁਣ ਆਪਾਂ ਆਉਂਦੇ ਹਾਂ 1947 ਦੀ ਹਿਜਰਤ ਵੱਲ। ਜੀ ਜੀ,